Come. गुरु प्यारी सत्संग जी, गज के फतेह बुलाओ। वाहिगुरु जी का खालसा, वाहिगुरु जी की फतेह। अज समुची श्रोमणी अकाली दल की लीडरशिप मोहाली च बलबीर सिद्धू जो मंत्री है ओदे घर के सामने धरना देने वास्ते आप कट्ठे हुए हैं। मैनू कोई तकरीबन 30 साल हो गए सियासत विच। बड़े स्कैंडल मैं देखे है, वड़े वड़े स्कैंडल भी आए है, पर मैं किसे मंत्री सरकार नू लोकां दी जनता दी जाना ते स्कैंडल करते नहीं देखिया। लोकां दी एक पासे लोग मर रहे हैं, दूजे पासे मंत्री पार्टी मुख्यमंत्री बचाउण वालियां दवाइयां ते पैसा कमाउण ते लगे। कोरोना महामारी तकरीबन 1 साल 1.25 साल पहले शुरू हुई, 1 साल दे आपां पूरा दुनिया जूझ रही है इस बीमारी दे नाल, लड़ाई लड़ रही है। मैं 1 साल देखिया सारे मुल्कां दे राष्ट्रपतियां नूं देखिया, प्रधानमंत्रियां नूं देखिया, उह कुन्नां ने किवें लड़ाई लड़ी। जे तुसीं 1 साल टीवी देखते होंगे लगातार तो देखिया होना, अमरीका वर्गे राष्ट्रपति ट्रंप हुंदा सी हर रोज टीवी ते हुंदा दसदा सी कि किवें लड़ रहे हैं, की कर रहे हैं, की किवें सहूलतां बना रहे हैं, की करना चाहिए। इंग्लैंड का प्रधानमंत्री, जर्मनी की चांसलर, फ्रेंच प्रेजिडेंट सारे हर रोज अपनी जनता नूं हौसला दिंदे सी, दसते सी। पर मैं एक गल देखी, पंजाब का मुख्यमंत्री कल्ला अमरिंदर सिंह है जिन्हें परवाह ही नहीं की। मुख्यमंत्री का काम है अगवाई करनी। मैं हैरान हाँ जो कैप्टन अमरिंदर सिंह अपने आप नूं फौजी कहिंदा है। फौजी वह होंदे है जिहड़ा अपनी जान तली ते रख के अपने देश वास्ते लड़ाई लड़दे है। फौजी वह नहीं हुंदे जिहड़ा सारे घरे लुक जान, कमरे च वड़ के लुक जान ते लोकां नूं कहे तुसीं लड़ाई लड़ो। मैं कहना कैप्टन दा नाल जिहड़ा कैप्टन ना लिखिया ना, कैप्टन वह ला देना चाहिए। 1.5 साल हो गए फार्म हाउस तो बाहर नहीं निकले। फार्म हाउस आ जड़ी वैक्सीन का घोटाला जिथे आप अज कट्ठे हुए हैं, पूरे देश के विच हाहाकार मच गई है कि पंजाब के मुख्यमंत्री ने इन्ना माड़ा काम किया। सारे हैरान है। हिंदुस्तान के कई सूबों तो मैनू टेलीफोन आए है कि सच्ची कैप्टन ने आ किया, पैसा कमाउण दा साधन बनाया। मैं इन्होंने बलबीर सिद्धू का एक बयान सुनया, कहिंदा साडे कोले खजाने पैसा है नहीं, असीं सोचिया थोड़ा पैसा कमा लीए। लोकी मर रहे हैं, तुसीं पैसा कमाउण ते लगे हो। 150 करोड़ रुपया कल्ले अपने इश्तिहारां ते इस साल रखिया कैप्टन ने, ते रोज आ रहा है। रोज एक कैप्टन की फोटो लिखा जाता नरोआ नराया बंद की लिखा उन्होंने पंजाब। मैं लिखना चाहिए नरोआ नरोया कांग्रेसी,
ਇਹਨਾਂ ਦੇ ਮੰਤਰੀ ਇਹ ਇਤੋਂ ਮਾੜੀ ਗੱਲ ਹੈ ਤੁਸੀਂ ਇੰਜੈਕਸ਼ਨਾਂ ਤੇ ਲੋਕੀ ਮਰ ਰਹੇ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਨੂੰ ਤਾਲਮੇਲ ਅਸੀਂ ਕੀਤਾ ਕਿ ਅਸੀਂ ਮੁਫਤ ਲੈਣਾ ਹੈ ਅਸੀਂ ਲਾਉਣੇ ਆ ਮੁਫਤ ਕਹਿੰਦੇ ਹਜ਼ਾਰ ਕੋਈ 1060 ਰੁਪਏ ਭੇਜੋ ਆਹ ਤਾਂ ਹਾਲਾਤ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੁਫਤ ਲਾ ਰਹੀ ਹੈ ਪਰ ਆਹ ਪੈਸੇ ਕਮਾਉਣ ਤੇ ਲੱਗੇ ਆ ਮੈਂ ਡੇਢ ਮਹੀਨਾ ਹੋ ਗਿਆ ਮੈਨੂੰ ਕਹਿੰਦੇ ਕੈਪਟਨ ਸਰਕਾਰ ਨੂੰ ਕਿ ਜਿੰਨੇ ਪ੍ਰਾਈਵੇਟ ਹਸਪਤਾਲ ਹੈ 5-5, 6-6, 7-7 ਲੱਖ ਇੱਕ ਮਰੀਜ਼ ਤੋਂ ਲੈ ਰਹੇ ਹੈ ਕੈਪਟਨ ਨੇ ਕੁਛ ਨਹੀਂ ਕੀਤਾ ਮੈਂ ਕਹਿ ਰਿਹਾ ਐਂਬੂਲੈਂਸ 25-25 ਹਜ਼ਾਰ ਰੁਪਏ ਇੱਕ ਪੇਸ਼ੈਂਟ ਨੂੰ ਲਿਜਾਉਣ ਤੇ ਲੈ ਰਹੀ ਹੈ ਕੈਪਟਨ ਨੇ ਕੁਛ ਨਹੀਂ ਕੀਤਾ ਮੈਂ ਕਿਹਾ ਕਿ ਜਿਹੜੇ ਇੰਜੈਕਸ਼ਨ ਹੈ ਜਿਹੜੇ 500 ਰੁਪਏ ਦਾ ਇੰਜੈਕਸ਼ਨ 1000 ਰੁਪਏ ਦਾ ਇੰਜੈਕਸ਼ਨ 60-60 ਹਜ਼ਾਰ ਰੁਪਏ ਤੇ ਬਲੈਕ ਚੱਲ ਰਿਹਾ ਸਰਕਾਰ ਨੇ ਕੁਛ ਨਹੀਂ ਕੀਤਾ ਦਵਾਈਆਂ ਮਿਲ ਨਹੀਂ ਰਹੀਆਂ ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕੀਤਾ ਬਿਆਨ ਹੀ ਨਹੀਂ ਆਇਆ ਫਿਰ ਅਸੀਂ ਸਮਝਿਆ ਕਿ ਅਸੀਂ ਆਪਣੀ ਜ਼ਿੰਮੇਵਾਰੀ ਸੰਭਾਲੀਏ ਅਸੀਂ ਪੰਜਾਬ ਦੀ ਲੋਕਾਂ ਨੂੰ ਇਸ ਔਖੀ ਘੜੀ 'ਚ ਇਕੱਲੇ ਨਹੀਂ ਛੱਡ ਸਕਦੇ ਮੈਂ ਧੰਨਵਾਦੀ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਨ੍ਹਾਂ ਨੇ ਕੋਵਿਡ ਸੈਂਟਰ ਖੋਲ੍ਹਣੇ ਸ਼ੁਰੂ ਕਰ ਦਿੱਤੇ ਤੁਸੀਂ ਦੇਖ ਲਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਇੱਕ ਕਾਲਜ ਹੈ ਮੈਡੀਕਲ ਕਾਲਜ ਉਸ ਮੈਡੀਕਲ ਕਾਲਜ 'ਚੋਂ 150 ਡਾਕਟਰ ਤੇ 250 ਨਰਸਿਸ ਕੱਢ ਕੇ ਆ ਸੈਂਟਰ ਖੋਲ੍ਹੇ ਤੇ ਅੱਜ ਸੇਵਾ ਅਸਲੀ ਸੇਵਾ ਉਹ ਕਰ ਰਹੇ ਸੇਵਾ ਕਰ ਰਹੇ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕੀਤੀ ਸੀ ਕਿ ਇਹ 14,000 ਜਾਨਾਂ ਨਹੀਂ ਜਾਣਗੀਆਂ ਜੇ ਤੁਸੀਂ ਹਰ ਬਲਾਕ ਵਿੱਚ ਕੋਵਿਡ ਸੈਂਟਰ ਖੋਲ੍ਹਦੇ ਹੋ ਪਰ ਕਿਉਂਕਿ ਇਹਨਾਂ ਨਾਲ ਰਲੇ ਸੀ ਸਾਰੇ ਪੈਸੇ ਕਮਾਉਣ ਦਾ ਸਾਧਨ ਪ੍ਰਾਈਵੇਟ ਨਾਲ ਬਣਿਆ ਸੀ ਕਰੋੜਾਂ ਰੁਪਏ ਬਲਬੀਰ ਸਿੱਧੂ ਨੇ ਖਾ ਲਏ ਕਈ ਪ੍ਰਾਈਵੇਟ ਹਸਪਤਾਲ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਪਰ ਮੈਂ ਤੁਹਾਨੂੰ ਦੱਸਦਾ ਕਰੋੜਾਂ ਰੁਪਏ ਖਾ ਲਏ ਇਹਨਾਂ ਨੇ ਕਰੋੜਾਂ ਰੁਪਏ ਜਾਨਾਂ ਤੇ ਆ ਨਾਲ ਚੰਡੀਗੜ੍ਹ ਚੰਡੀਗੜ੍ਹ ਨੇ ਸਰਕਾਰੀ ਰੇਟ ਕੱਢਿਆ ਜੀ ਆਪਣਾ ਮੇਰੇ ਕੋਲ ਕਾਗਜ਼ ਇੱਥੇ ਤੁਹਾਡੇ ਕੋਲ ਸਰਕਾਰੀ ਰੇਟ ਕਿ 2000 ਰੁਪਏ ਇੱਕ ਕਮਰੇ ਦਾ ਰੇਟ ਹੋਊਗਾ ਪ੍ਰਾਈਵੇਟ ਹਸਪਤਾਲ 2000 2500 ਰੁਪਇਆ ਜੇ ਆਕਸੀਜਨ ਦਾ ਬੈੱਡ ਚਾਹੀਦਾ ਹੈ ਮਤਲਬ 2500-3000 ਰੁਪਇਆ ਵੈਂਟੀਲੇਟਰ ਦਾ ਤੇ ਇੱਥੇ 25,000 ਰੁਪਇਆ ਕੋਵਿਡ ਬਿਮਾਰੀ 2-3 ਤਾਂ ਗੋਲੀਆਂ ਖਾਣੀਆਂ ਪੈਂਦੀਆਂ ਬਾਕੀ ਤਾਂ ਤੁਸੀਂ ਮੰਜੇ 'ਤੇ ਹੀ ਪੈਣਾ ਹੁੰਦਾ ਤੇ 25,000 ਕਿਸ ਵਾਸਤੇ ਮਹਾਰਾਸ਼ਟਰ ਬੰਬਈ ਜਿਹੜਾ ਕਮਿਸ਼ਨਰ ਹੈ ਮੁੰਬਈ ਕਾਰਪੋਰੇਸ਼ਨ ਦਾ ਆਪਣਾ ਸਰਦਾਰ ਭਰਾ ਹੈ ਮੈਂ ਉਹਨੂੰ ਟੈਲੀਫੋਨ ਕੀਤਾ ਪੰਜਾਬ ਦਾ ਮੈਂ ਕਿਹਾ ਤੁਹਾਡੇ ਸਿਸਟਮ ਤੁਸੀਂ ਕਿਵੇਂ ਕਾਮਯਾਬ ਹੋਏ ਮੈਨੂੰ ਕਹਿਣ ਲੱਗਿਆ ਜੀ ਅਸੀਂ ਕਿਉਂਕਿ ਉਹ ਕਮਿਸ਼ਨਰ ਹੈ ਕਾਰਪੋਰੇਸ਼ਨ ਦਾ ਸਾਰਾ ਹੈੱਡ ਉਹੀ ਹੈ ਬੰਬਈ ਕਾਰਪੋਰੇਸ਼ਨ ਦਾ ਕਹਿੰਦਾ ਅਸੀਂ ਆਰਡਰ ਪਾਸ ਕਰਤਾ ਮਹਾਰਾਸ਼ਟਰ ਗਵਰਨਮੈਂਟ ਨੇ ਜਿੰਨੇ ਪ੍ਰਾਈਵੇਟ ਹਸਪਤਾਲ ਬੰਬਈ ਦੇ ਹੈ ਸਾਰਿਆਂ ਨੂੰ ਆਪਣੇ ਥੱਲੇ ਕਰ ਲਿਆ ਕੋਈ ਪ੍ਰਾਈਵੇਟ ਹੁਣ ਬੈੱਡ ਆਪ ਨਹੀਂ ਕਰ ਸਕਦਾ ਫੀਸ ਨਹੀਂ ਚੱਲ ਸਕਦਾ ਸਾਰਾ ਗਵਰਨਮੈਂਟ ਨੇ ਆਪਣੇ ਥੱਲੇ ਕਰ ਲਿਆ ਤੇ ਦੇਖੋ ਕਿੰਨਾ ਕਿਵੇਂ ਅਸੀਂ ਜਾਨਾਂ ਬਚਾ ਲਈਆਂ ਹੁਣ ਲੋਕੀ ਨੂੰ ਪਤਾ ਸੀ ਕਿ ਜੇ ਅਸੀਂ ਬਿਮਾਰ ਹੋਣਾ ਸਿੱਧੇ ਇੱਥੇ ਚਲੇ ਜਾਓ ਉੱਥੇ ਚਲੇ ਜਾਓ ਅਸੀਂ ਸਿਸਟਮ ਇਹਦਾ ਬਣਾਤਾ ਕੋਈ ਲੁੱਟ ਖਤਮ ਕਰ ਦਿੱਤੀ ਨਾਲੇ ਵੱਡੀ ਗੱਲ ਤੁਸੀਂ ਦੇਖੋ ਬੰਬਈ ਕਾਰਪੋਰੇਸ਼ਨ ਨੇ 600 ਕਰੋੜ ਰੁਪਇਆ ਕੱਢ ਕੇ ਵੈਕਸੀਨ ਖਰੀਦ ਵੀ ਲਏ ਹੈ 600 ਕਰੋੜ ਰੁਪਏ ਕੱਢ ਕੇ ਵੈਕਸੀਨ ਇੱਕ ਕਾਰਪੋਰੇਸ਼ਨ ਨੇ ਤੇ ਪੰਜਾਬ ਸਰਕਾਰ ਤਾਂ ਕਹਿੰਦੀ ਅਸੀਂ ਤਾਂ ਦੀਵਾਨੀ ਨਹੀਂ ਲਾਉਣੀ ਇਹਦੇ ਤੋਂ 500-400 ਤੋਂ ਲੈ ਕੇ 1000 ਵੇਚੀ ਚਲੋ 600 ਕਮਾਵਾਂਗੇ ਉਹਦੇ ਨਾਲ ਆਪਾਂ ਆਪਣੀ ਕੈਪਟਨ ਦੀ ਫੋਟੋ ਲਵਾਂਗੇ ਨਰੋਆ ਕੈਪਟਨ ਦਿਖਾ ਦਾਂਗੇ ਬੜਾ ਨਰੋਆ ਨਰੋ 5 ਸਾਲ ਤੋਂ ਨਰੋਆ ਹੋ ਗਿਆ ਕੈਪਟਨ ਤੇ ਬਲਬੀਰ ਸਿੱਧੂ ਆਹ ਹਾਲਾਤ ਆ ਸਰਕਾਰ ਹੈ ਮੈਂ ਲਾ ਸ਼ਰਮ ਆਉਂਦੀ ਹੈ ਕਹਿੰਦੇ ਕਿ ਪੰਜਾਬ ਦਾ ਮੁੱਖ ਮੰਤਰੀ ਦੇਖੋ ਪੰਜਾਬੀਆਂ ਦਾ ਕਿੱਡਾ ਵੱਡਾ ਨਾਂ ਦੁਨੀਆਂ ਚਲਾ ਗਿਆ ਪੰਜਾਬੀਆਂ ਦਾ ਨਾਂ ਆਪਣੀ ਕੌਮ ਦਾ ਚਲਾ ਗਿਆ ਕਿ ਸੇਵਾ ਵਿੱਚ ਲੰਗਰ ਸੇਵਾ 'ਚ ਪੂਰੇ ਦੇਸ਼ ਵਿੱਚ ਆਪਾਂ ਸੇਵਾ ਕੀਤੀ ਆਕਸੀਜਨ ਦੀ ਸੇਵਾ ਆਪਾਂ ਕੀਤੀ ਹੁਣ ਲੋਕੀ ਕਹਿੰਦੇ ਯਾਰ ਤੁਹਾਡਾ ਮੁੱਖ ਮੰਤਰੀ ਤੇ ਇੱਥੇ ਆਪਣੇ ਸੂਬੇ ਨੂੰ ਹੀ ਲੁੱਟਣ ਲੱਗਿਆ ਮੈਂ ਤੁਹਾਨੂੰ ਇੱਕ ਹੋਰ ਦੱਸਾਂ ਕੱਲਾ ਨਹੀਂ ਇੱਕ ਨਵਾਂ ਸਕੈਮ ਬਲਬੀਰ ਸਿੱਧੂ ਨੇ ਹੋਰ ਕੱਢ ਲਿਆ ਆ ਜਿਹੜੇ ਫਤਿਹ ਕਿੱਟ ਹੈ ਆ ਜਿਹੜੀ ਫਤਿਹ ਕਿੱਟ ਹੈ
ਮੈਂ ਕਹਿੰਦਾ ਜਦੋਂ ਲੁੱਟਦੇ ਨਾ ਬਗੈਰ ਸੋਚੇ ਸਮਝੇ ਲੁੱਟਦੇ ਆ, ਐਂ ਲੱਗਦਾ ਇਹਨਾਂ ਨੂੰ ਕਿ ਸਾਨੂੰ ਪੜ੍ਹੇ ਤਾਂ ਜਾਣਾ ਨਹੀਂ, ਕਾਨੂੰਨ ਦੀ ਧੱਜੀਆਂ ਉਡਾਉਂਦੇ ਆ। ਆਹ ਫਤਿਹ ਕਿੱਟ ਲਿੱਤੀਆਂ ਜਿਹੜੀਆਂ ਤੁਸੀਂ ਆਪਾਂ ਨੂੰ ਕੋਰੋਨਾ ਵਾਸਤੇ, 50 ਦਿਨਾਂ ਦੇ ਅੰਦਰ ਅੰਦਰ 4 ਟੈਂਡਰ ਕੀਤੇ, 4 ਟੈਂਡਰ ਇਹਨਾਂ ਨੇ। ਪਹਿਲਾ ਟੈਂਡਰ ਕੀਤਾ ਟੈਂਡਰ ਸੰਗਮ ਮੈਡੀਕਲ ਸਟੋਰ ਹੈ ਕੋਈ, ਉਹਦੀ ਬਿੱਡ ਆਈ ਤਕਰੀਬਨ 840 ਰੁਪਏ ਦੀ ਬਿੱਡ ਆਈ, ਲੋਸਟ ਬਿੱਡ। ਪਰ ਜਦੋਂ ਨੈਗੋਸ਼ੀਏਟ ਕੀਤਾ ਉਹਦੇ ਨਾਲ 3 ਅਪ੍ਰੈਲ ਨੂੰ ਉਹਨੂੰ ਦੇਤਾ ਅਲੋਟ ਕਰਤਾ 940 ਤੇ 100 ਰੁਪਏ ਵੱਧ, ਤੇ ਉਹਨੂੰ ਅਲੋਟ ਕਰਤਾ। ਉਹਦੀ ਬਿੱਡ 840 ਦੀ ਆਈ ਤੇ ਦੇ ਦਿੱਤਾ 940। ਫਿਰ ਦੇਖਿਆ ਇਹਨਾਂ ਨੇ ਕਿ ਹੋਰ ਵੀ ਪੈਸਾ ਬਣ ਸਕਦਾ ਹੈ, ਉਹਨਾਂ ਨੇ ਫਿਰ ਥੋੜ੍ਹੇ ਜਿਹੇ ਲਿੱਤੇ, ਫਿਰ ਕਹਿੰਦੇ ਇੱਕ ਹੋਰ ਟੈਂਡਰ ਕਰੋ। ਉਹਨੇ 20 ਤਰੀਕ ਨੂੰ, 3 ਤਰੀਕ ਨੂੰ ਅਲੋਟ ਕੀਤਾ, 20 ਤਰੀਕ ਨੂੰ ਹੋਰ ਟੈਂਡਰ ਕੱਢਤਾ ਤੇ ਉਹ ਟੈਂਡਰ 1250 ਰੁਪਏ ਚ ਫਾਈਨਲ, 5-7 ਦਿਨਾਂ ਚ 1250। ਤੇ ਹੁਣ ਕੰਪਨੀ ਲੱਭ ਗਈ ਗ੍ਰੈਂਡਵੇ ਇਨਕਾਰਪੋਰੇਸ਼ਨ ਲੁਧਿਆਣੇ ਦੀ। ਫਿਰ ਉਹਨੂੰ 10 ਦਿਨ ਬਾਅਦ ਦੇਖਿਆ ਕਿ ਇਹਦਾ ਇੰਨਾ ਜ਼ਿਆਦਾ ਨਹੀਂ ਦੇ ਰਿਹਾ, 10 ਦਿਨ ਫਿਰ ਤੋਂ ਇੱਕ ਕੈਂਡਰ ਉੱਥੇ ਹੀ ਕੱਢ ਦਿੱਤਾ। ਉਹ ਕੰਪਨੀ ਨੇ ਰੇਟ ਵਧਾ ਤਾ 1236 ਚ, ਉਹਨੂੰ ਦੇ ਦਿੱਤਾ 1340 ਚ। ਤੇ ਕੰਡੀਸ਼ਨ ਕੀ ਸੀ ਟੈਂਡਰ ਦੀ? ਕੰਡੀਸ਼ਨ ਸੀ ਕਿ ਉਹ ਕੰਪਨੀ ਬਿਡ ਕਰ ਸਕਦੀ ਹੈ ਜਿਹਦੇ ਕੋਲੇ ਮੈਡੀਕਲ ਲਾਇਸੈਂਸ ਹੋਏ, ਕਿਉਂਕਿ ਦਵਾਈਆਂ ਦਾ ਕੰਮ ਹੈ, ਮੈਡੀਕਲ ਲਾਇਸੈਂਸ ਹੋਏ। ਪਰ ਜਿਹੜੀ ਆਹ ਕੰਪਨੀ ਹੈ ਗ੍ਰੈਂਡਵੇ ਇਨਕਾਰਪੋਰੇਸ਼ਨ, ਜਿਹਨਾਂ ਨੂੰ 17-18 ਕਰੋੜ ਰੁਪਏ ਦਾ ਦਵਾਈਆਂ ਦੇਤਾ, ਉਹ ਕੱਪੜੇ ਵੇਚਦੀ ਹੈ, ਮੈਡੀਕਲ ਲਾਇਸੈਂਸ ਹੀ ਹੈ ਨਹੀਂ, ਮੈਡੀਕਲ ਲਾਇਸੈਂਸ ਹੈ ਨਹੀਂ, ਕੱਪੜੇ ਵੇਚਦੀ ਹੈ। ਜ਼ਿੰਦਗੀ 'ਚ ਉਹਨਾਂ ਨੇ ਆਕਸੀਮੀਟਰ ਨਹੀਂ ਦੇਖਿਆ, ਉਹਨਾਂ ਨੇ ਡੋਲੋ ਦਵਾਈ ਨਹੀਂ ਦੇਖੀ, ਉਹਨਾਂ ਨੂੰ ਦੇਤਾ ਆ ਸਾਰਾ ਕੁਛ ਇੱਕ 1.5 ਮਹੀਨੇ 'ਚ ਜਿੱਥੇ ਕਰੇ। ਇਹ ਤੋਂ ਵੱਡ ਲੁੱਟ ਕੀ ਹੋ ਸਕਦੀ ਹੈ ਦਵਾਈਆਂ ਤੋਂ ਲੈ ਕੇ? ਅੱਛਾ ਜਿਹੜਾ ਆਕਸੀਮੀਟਰ ਤੁਹਾਡੇ ਭੇਜੇ ਹੈ, ਤੁਸੀਂ 4 ਲਾ ਲਓ ਇਹਨਾਂ ਦੇ, ਇੱਕ ਉਂਗਲ 'ਚ ਹੋਰ ਦੱਸੂਗਾ, ਦੂਜੀ ਉਂਗਲ 'ਚ ਹੋਰ ਦੱਸੂਗਾ, ਤੀਜੀ ਉਂਗਲ 'ਚ ਹੋਰ ਦੱਸੂਗਾ। ਮਤਲਬ ਅੱਧੇ ਬੰਦਿਆਂ ਨੂੰ ਜਿਹਨੂੰ ਆਕਸੀਜਨ ਦੀ ਲੋੜ ਹੀ ਨਹੀਂ, ਉਹਨਾਂ ਨੂੰ ਆਕਸੀਜਨ ਦਵਾ ਦਈ ਹੈ। ਆਹ ਤਾਂ ਹਾਲਾਤ ਹੈ। ਬਲਬੀਰ ਸਿੰਘ ਸਿੱਧੂ ਕਿਵੇਂ ਬਚੂਗਾ? ਬਲਬੀਰ ਸਿੱਧੂ ਸਾਹਿਬ ਮੈਂ ਲੱਗਦਾ ਘਰੇ ਬੈਠਾ ਹੋਣਾ, ਆਵਾਜ਼ ਸੁਣਦਾ ਹੋਣਾ, ਕੈਪਟਨ ਤਾਂ ਬਚਾ ਲੂਗਾ, ਕੈਪਟਨ ਦੀ ਆਦਤ ਕਲੀਨ ਚਿੱਟ ਗੰਗ ਇਕੱਠੇ ਰਲੇ ਆ ਸਾਰੇ। ਪਰ 6 ਮਹੀਨੇ ਬਾਅਦ ਬਲਬੀਰ ਸਿੱਧੂ ਨੂੰ ਕੌਣ ਬਚਾਊਗਾ? ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸਭ ਤੋਂ ਵੱਡਾ ਲੁਟੇਰਾ ਡਾਕੂ ਜੇ ਹੈਗਾ ਇਸ ਮਿਨਿਸਟਰੀ 'ਚ ਬਲਬੀਰ ਸਿੱਧੂ ਹੈ। ਮੇਰੇ ਕੋਲੇ 10 ਹੋਰ ਘਪਲੇ ਪੂਰੇ ਪਏ ਇਹਦੇ 10। ਮੈਂ ਸੋਚਿਆ ਹਰ ਹਫ਼ਤੇ ਸੋਮਵਾਰ ਨੂੰ ਘਪਲਾ ਦੱਸਿਆ ਕਰੂੰਗਾ ਬਲਬੀਰ ਸਿੱਧੂ ਦਾ। ਤੁਸੀਂ ਮੈਂ ਮੇਰੇ ਕੋਲੇ ਅਗਲੇ ਹਫ਼ਤੇ ਮੈਂ ਬਲਬੀਰ ਸਿੱਧੂ ਦਾ ਹੋਰ ਕੱਢੂੰਗਾ। ਤਾਂ ਮੇਰੀ ਗੱਲ ਸਰਕਾਰ ਦੇ, ਤੁਸੀਂ ਹੈਰਾਨ ਆ, ਹੁਣ ਤਾਂ ਅਫਸਰਾਂ ਨੇ ਸਿੱਧਾ ਲਾਈਨ ਹੀ ਬੰਨਤੀ ਹੈ ਦੇਣ ਵਾਸਤੇ। ਰੋਜ਼ ਦੱਸੀ ਜਾਂਦੇ ਜੀ ਇਹਨੇ ਮਿਨਿਸਟਰ ਨੇ ਆਹ ਘਪਲਾ ਕੀਤਾ, ਸਾਡੀ ਮਜਬੂਰੀ ਆਹ ਕੀਤਾ, ਆਹ ਕੀਤਾ, ਸਾਰੇ ਉਹਨਾਂ ਨੂੰ ਪਤਾ ਕੀ ਆਹ ਬੇੜੀ ਤਾਂ ਗਈ। ਤੇ ਤੁਹਾਨੂੰ ਪਤਾ ਜਦੋਂ ਜਹਾਜ਼ ਡੁੱਬਦਾ ਤੇ ਚੂਹੇ ਸਾਰੇ ਛਾਲ ਮਾਰ ਲੈਂਦੇ ਆ, ਕਾਂਗਰਸੀ ਹੁਣ ਸਾਰੇ ਆਪ ਹੀ ਦੱਸੀ ਜਾਂਦੇ ਆ ਕਿ ਬਲਬੀਰ ਸਿੱਧੂ ਨੇ ਆਹ ਕੀਤਾ, ਇਸ ਮੰਤਰੀ ਨੇ ਆਹ ਕੀਤੀ, ਇਸ ਮੰਤਰੀ ਨੇ ਆਹ ਕੀਤਾ। ਮੈਂ ਅਗਲੇ ਹਫ਼ਤੇ ਇੱਕ ਦੱਸੂੰਗਾ ਸਕੈਮ, ਜਿਹੜਾ ਤੁਸੀਂ ਹੈਰਾਨ ਰਹਿ ਜਾਓ ਕਿੱਡਾ ਵੱਡੀ ਲੁੱਟ ਇਹਨਾਂ ਨੇ ਬਣਾਈ ਹੈ। ਕੈਪਟਨ ਸਾਹਿਬ ਤੁਸੀਂ ਬਚਾ ਨਹੀਂ ਸਕਦੇ ਕਿਸੇ ਨੂੰ, ਤੁਸੀਂ ਮੁੱਖ ਮੰਤਰੀ ਹੋ, ਇਕੱਲਾ ਕਹਿਣਾ ਕਿ ਸਾਨੂੰ ਪਤਾ ਨਹੀਂ ਅਫਸਰਾਂ ਨੇ ਕੀਤਾ। ਚੀਫ ਸੈਕਟਰੀ ਅੱਜ ਚਲਾ ਕੌਣ ਰਿਹਾ ਸਰਕਾਰ? ਚੀਫ ਸੈਕਟਰੀ ਤੇ ਉਹਦਾ ਘਰ ਵਾਲਾ DGP ਤੇ ਚੀਫ ਸੈਕਟਰੀ ਟਵੀਟ ਕਰਦੀ ਹੈ ਤੇ ਕਹਿੰਦੀ ਆ, ਆਪ ਟਵੀਟ ਕਰਦੀ ਹੈ ਕਹਿੰਦੀ ਹੈ ਕਿ ਜੀ ਸਰਕਾਰੀ ਹਫ਼ਤਰਾਂ ਦੀ ਦਫ਼ਤਰ ਜਾਂ ਹਫ਼ਤਾ ਜਾਣ ਦੀ ਲੋੜ ਨਹੀਂ ਇੰਜੈਕਸ਼ਨ ਵਾਸਤੇ, ਪ੍ਰਾਈਵੇਟ ਕੋਲੇ ਜਾਓ ਜਿੱਥੇ ਤੁਹਾਨੂੰ ਮਿਲੂਗਾ 1500-1500 ਦਾ। ਆ ਚੀਫ ਸੈਕਟਰੀ ਇਸ ਕਰਕੇ ਆ ਸਾਰੇ, ਮੈਂ ਅੱਜ ਵਚਨ ਦਿੰਦਾ ਸਾਰਿਆਂ ਨੂੰ ਜਿਨ੍ਹਾਂ ਨੇ ਲੁੱਟਿਆ, ਖਾਸ ਕਰਕੇ ਜਿਨ੍ਹਾਂ ਨੇ ਲੋਕਾਂ ਦੀਆਂ ਜਾਨਾਂ 'ਤੇ ਖਿਲਵਾੜ ਕੀਤਾ, ਉਹ ਬਚ ਨਹੀਂ ਸਕਣਗੇ, ਅੰਦਰ ਜਾਣਗੇ। ਮੈਂ ਤੁਹਾਨੂੰ ਇੱਕ ਗੱਲ ਕਰਦਾ, ਮੈਂ ਅੱਜ ਆਹ ਵੀ ਕਹਿੰਦਾ, ਜੇ ਕੈਪਟਨ ਨੇ ਇਹਨੂੰ ਦਰਖਾਸਤ ਨਾ ਕੀਤਾ, ਫਿਰ ਕੈਪਟਨ ਦਾ ਘਰ 15 ਤਰੀਕ ਨੂੰ ਘਰ
ਕੀਰਾਂ ਗਿਆ। ਉਹਦੇ ਬਾਅਦ ਫਿਰ ਗਵਰਨਰ ਕੋਲੇ ਵੀ ਜਾਵਾਂਗੇ ਤੇ ਨਹੀਂ ਹਾਈ ਕੋਰਟ ਵੀ ਜਾਵਾਂਗੇ ਨਹੀਂ ਤਾਂ 6 ਮਹੀਨੇ ਬਾਅਦ ਤੁਹਾਨੂੰ ਪਤਾ ਹੈ ਫਿਰ ਇਹਨਾਂ ਨੂੰ ਕਿਸੇ ਨੂੰ ਭੱਜਣ ਨਹੀਂ ਦੇਵਾਂਗੇ। ਮੈਂ ਤੈਨੂੰ ਅੱਜ ਦੱਸਾਂ ਪੰਜਾਬ ਦੀ ਜਨਤਾ ਇਨਸਾਫ ਚਾਹੁੰਦੀ ਹੈ, ਇਨਸਾਫ ਦੇ ਕੇ ਛੱਡਾਂਗੇ ਤੇ ਜਨਤਾ ਤੇ ਪੰਜਾਬ ਦੀ ਜਨਤਾ। ਹੁਣ ਮੈਂ ਤੈਨੂੰ ਦੱਸਾਂ ਜਿਹੜਾ ਹਾਲਾਤ ਪੰਜਾਬ 'ਚ ਹੈ, ਮੈਂ ਤਾਂ ਪੰਜਾਬ ਦੇ ਕੋਨੇ ਕੋਨੇ ਜਾ ਕੇ ਮੈਂ ਰੋਜ਼ ਪਿੰਡ 50 ਜਾਂ 60 ਪਿੰਡਾਂ 'ਚ ਗੱਲ ਕਰਦਾ। ਆ ਜਿਹੜੇ ਅੰਕੜੇ ਕਾਨੂੰਨਾਂ ਦੇ ਰਹੇ ਆ ਗਲਤ ਦੇ ਰਹੇ ਆ। ਹਰ ਪਿੰਡ ਜਾ ਕੇ ਦੇਖੋ 50 ਤੋਂ 100 ਲੋਕ ਕਰੋਨਾ ਦੀ ਬਿਮਾਰੀ ਦੇ ਸਿਕੰਜੇ ਜਾਏ ਆ, ਡਰਦੇ ਆ ਸਰਕਾਰੀ ਹਸਪਤਾਲ ਜਾਣ ਤੋਂ, ਡਰਦੇ ਆ ਪ੍ਰਾਈਵੇਟ ਹਸਪਤਾਲ ਜਾਣ ਤੋਂ, ਆਪਣੀ ਜਾਨਾਂ ਉਹਨਾਂ ਦੀ ਜਾ ਰਹੀਆਂ। ਪੰਜਾਬ ਦੇ ਕੈਪਟਨ ਨੇ ਸਾਰੇ ਪੰਜਾਬੀਆਂ ਦੇ ਪਿੱਠ ਤੇ ਸ਼ਰਾਮ ਮਾਰਿਆ। ਆ ਜਿਹੜੀ 14,000-15,000 ਜਾਨਾਂ ਦਾ ਜੁੰਵਰ ਕੈਪਟਨ ਅਮਰਿੰਦਰ ਸਿੰਘ ਹੈ, ਮੈਂ ਕਹਿਣਾ ਚਾਹੁੰਦਾ। ਇੰਨਾ ਹੀ ਕਹਿ ਕੇ ਮੈਂ ਅੱਜ ਆਪਣਾ ਧਰਨਾ ਸਮਾਪਤ ਕਰਦੇ ਹਾਂ ਤੇ ਫਿਰ ਅਗਲਾ ਪ੍ਰੋਗਰਾਮ ਜੋ ਪਾਰਟੀ ਦਾ ਹੋਊਗਾ 15 ਨੂੰ, ਉਹਦੇ ਪਹਿਲੇ ਉਹਦੇ ਵਾਸਤੇ ਆਪਾਂ